ਵਿਆਮਦ ਕਿਸ ਨਾਲ ਲਾ ਲਈ ਜਾਵੇ ਹਾਏ ਹਾਏ ਆ ਫੜ ਫਰੂਟ ਤੰਦੀਲਾ ਨਾ ਆ ਜਾਂਦਾ ਸ਼ਦਾਈਆ ਮਾਸ਼ਾਅੱਲਾ ਕਿੱਡਾ ਜਵਾਨ ਹੋ ਗਿਆ ਦਾ ਕੌਣ ਲਿਆ ਕੇ ਲਾ ਫੁੱਫੜ ਆਈਏ ਵੇ ਕਿਸ ਤਰ੍ਹਾਂ ਲਾ ਲਈ ਜਾਵੇ ਆਏ ਹਾਏ ਲੈ ਕੇ ਲਾ ਖਾ ਉਰਾ ਲਿਆ ਪਾਣੀ ਗਰਮ ਕਰਕੇ ਦੱਸਾਂ ਕਿਸ ਨਾਲ ਜ਼ਖਮ ਤੋਂ ਹੋਇਆ ਜਾਂਚ ਨਹੀਂ ਸਾੜੀ ਦਿਹਾੜੀ ਡਰਾਮੇ ਵੇਂਦੀਆਂ ਰਹਿੰਦੀਆਂ ਪਤਾ ਨਹੀਂ ਕਦੋਂ ਦੀ ਸੱਟ ਲੱਗੀ ਦੀ ਇਹਨਾਂ ਨੇ ਆਖਿਆ ਫੁੱਫੀ ਨੂੰ ਫੋਨ ਕਰਕੇ ਦੱਸ ਚਲੀਏ ਚਲੋ ਅਸੀਂ ਭੈੜੀਆਂ ਸਹੀ ਪਰ ਇੰਨੀਆਂ ਵੀ ਨਹੀਂ ਅਸੀਂ ਭੈੜੀਆਂ ਹੀ ਰਹਿਣਾ ਕਿਲਾ ਤਾਂ ਨੀ ਤੰਜ਼ੀਲਾ ਕੱਲ ਕਹੀ ਜਾਣੇ ਨੂੰ ਦੁਕਾਨ ਤੋਂ ਢੋਲ ਲੈ ਕੇ ਆਏ ਦਿੰਨੀਆਂ ਪੈਸੇ ਨਹੀਂ ਲੈ ਚਲੋ ਮੰਗਾ ਲੈ ਮੈਨੂੰ ਜ਼ਬੈਰ ਨੇ ਬਾਹਰੋਂ ਫੋਨ ਕੀਤਾ ਹੈ ਅਲੀ ਨੂੰ ਸੱਟ ਲੱਗ ਗਈ ਹੈ ਇਹਨਾਂ ਤੇ ਦੱਸਿਆ ਹੀ ਨਹੀਂ ਤੰਜ਼ੀਲਾ ਹੋਰਾਂ ਨੇ ਫੁੱਫੀਆਂ ਨੂੰ ਤੇ ਮਿੰਦੀਆਂ ਗਿੰਦੀਆਂ ਹੀ ਨਹੀਂ ਤੇ ਪਤਾ ਨਹੀਂ ਕਹਿੰਦਾ ਪਿੰਡ ਇੱਥੇ ਤੇ ਕੋਈ ਡਰਿਪ ਲਾਉਣ ਵਾਲਾ ਵੀ ਨਹੀਂ ਹੈ ਮੇਰੀ ਤੇ ਲੀਲਾ ਵੀ ਲਾ ਲੈਂਦੀ ਹੁਣ ਉੱਠ ਤਾਂ ਕੇ ਲਾਖਾ ਵੇ ਹੋਰ ਵੀ ਕਿਤੇ ਲੱਗੀ ਦੀ ਆ ਨਹੀਂ ਬੜਾ ਭੂਖ ਨਹੀਂ ਚਾਹ ਨੂੰ ਮੈਨੂੰ ਤੇ ਮੁੰਡੇ ਵਾਲ ਵੇਖ ਕੇ ਕੋਈ ਨਹੀਂ ਸੁਝਦਾ ਨਹੀਂ ਲਿਆ ਹੁਣ ਮੂੰਹ ਦਾ ਜੱਕਾ ਬਦਲਣਾ ਹਾਏ ਕਿਸ ਨਾਲ ਲਾ ਲਿਆ ਵੇ ਮਰ ਜਾਣਾ ਕੀ ਹਾਲ ਹੈ ਅੱਗੇ ਮੁੰਡੇ ਦਾ ਪਰਾਂ ਦਫਾ ਵੋ ਮੇਰਾ ਵੀ ਯਾਦ ਲੈ ਜਾਂਦਾ ਮੋਟਰਸਾਈਕਲ ਤੇ ਮੈਂ ਡਰਦੀ ਰਹਿੰਦੀ ਮੈਂ ਕਿਹਾ ਕਿਤੇ ਵੱਜੇ ਨਾ ਮੋਟਰਸਾਈਕਲ ਵੱਡੀ ਆ ਨਾ ਸਾਡੀ ਤੁਹਾਡੀ ਜਰਾ ਛੋਟੀ ਹੈ ਉਹਦੀ ਵੱਡੀ ਟੈਂਕੀ ਵਾਲੀ ਹੈ ਵੇਖਾਂ ਵੇਰੇ ਕਿਸ ਨਾਲ ਗੰਦ ਪਿਆ ਹੈ ਕੰਮ ਹੀ ਨਹੀਂ ਕਰਦੀਆਂ ਸਾਰੀ ਦਿਹਾੜੀ ਡਰਾਮੇ ਵੇਖਦੀਆਂ ਮੇਕਅਪ ਕਰਾ ਲਓ ਇਹਨਾਂ ਕੋ ਵਿਆਹਾਂ ਤੇ ਘਰ ਜ਼ਖਮ ਤੋਂ ਮੈਂ ਵੀ ਨਿਕਲ ਕਰਨੀ ਪਿਆ ਨਹੀਂ ਨਿਕਲਿਆ ਜਾਂਦਾ ਇੱਕ ਕੰਮ ਮੁੱਕ ਜੇ ਦੂਜਾ ਆਰਾਮ ਨਾਲ ਵੇ ਨਹੀਂ ਤੰਜ਼ੀਲਾ ਬਲੱਡ ਪ੍ਰੈਸ਼ਰ ਵਾਲੀ ਹੈ ਮਸ਼ੀਨ ਕਾਰ ਆਹ ਕਰ ਚੈੱਕ ਮੇਰਾ ਮੈਂ ਪਤਾ ਨਹੀਂ ਕਿਉਂ ਸਿਰ ਪੀੜ ਕਰਦਾ ਪਿਆ ਮੇਰਾ ਪਹਿਲਾਂ ਦੱਸਿਆ ਹੁੰਦਾ ਤੇ ਚਲ ਹਾਫਜ਼ਾਬਾਦ ਲੈ ਜਾਂਦੇ ਪੁੱਪਰ ਤੁਹਾਡੇ ਤੇ ਨੇ ਚਲੋ ਉੱਥੇ ਤਲਕ ਪਰ ਦੱਸਦੇ ਨਹੀਂ ਫੁੱਫੀਆਂ ਤੇ ਰਹੀਆਂ ਕੰਜੜੀਆਂ ਕੁੱਤਾ ਫਿਰ ਬਚ ਗਿਆ ਕਿ ਮਰ ਗਿਆ ਸੀ ਅੱਗੂ ਵੱਜਾ ਸੀ ਮੇਰਾ ਪਿਛਲੇ ਸਾਲ ਸੀਬ ਖੋਤੀ ਨਾਲ ਵੱਜਾ ਸੀ ਤੇ ਅੱਲਾ ਦਾ ਸ਼ੁਕਰ ਹੈ ਕੱਚੇ ਤੇ ਡਿੱਗਾ ਸੀ ਸੇਬ ਵੀ ਸਸਤੇ ਤੇ ਮਾਲਟੇ ਵੀ ਕੇਲੇ ਜਰਾ ਮੰਗੇ ਮੈਂ ਕੋਈ ਗੱਲ ਨਹੀਂ ਇਹੀ ਕਰਨੀਆਂ ਤੇ ਜ਼ਖਮ ਭਰੇ ਜਾਂਦੇ ਨੇ ਕੇਲੇ ਲੈ ਕੇ ਆਈਆਂ ਤੇਰੇ ਲਿਆ ਨਹੀਂ ਗਰਮ ਵੀ ਹਾਏ ਹਾਏ ਯਾਰ ਨਾ ਕੋਸੇ ਆਏ ਹਾਏ ਬੰਦਾ ਚਾਹਤ ਨਾਲ ਹੀ ਆਉਂਦਾ ਤੂੰ ਤੇ ਹਯਾਈ ਲਹਰੀ ਦੀ ਇੰਨਾ ਨਹੀਂ ਆਖਿਆ 20 ਰੁਪਈਆਂ ਦਾ ਸੁਪਰ ਬਿਸਕੁਟ ਹੀ ਮੰਗਾਣਾ ਲੈ ਕੁਛ ਹੈ ਖਾ ਪੀ ਲਈ ਰੱਖ ਲੈ ਮਾਰ ਕੇ ਰੱਖ ਹੀ ਲਿਆਈ